अस्सलाम वालेकुम। ਕੀ ਹਾਲ ਚਾਚੂ ਜੀ? ਸਿਹਤ ਵੀ ਠੀਕ ਹੈ। ਕੀ ਗੱਲ ਬਣੀ, ਚੈਨ ਟੁੱਟ ਗਈ? ਇੱਥੇ ਨੇੜੇ ਹੈ ਦੁਕਾਨ ਕੋਈ? ਉਹ ਸਾਹਮਣੇ ਦੁਕਾਨ ਹੈਗੀ। बस खर्चा मर्चा फट के किसी देरी करा ਖਰਚਾ ਹੈ ਨਹੀਂ ਕੋਲ? ਚਲਾਓ ਤੁਹਾਡੀ ਮੋਟਰ ਸਹੀ ਕਰਾਈਏ। ਚਲਾਓ ਉੱਥੇ। ਗਰਾਰੀ ਸੈੱਟ ਪਵਾ ਲਓ, ਇਹਦਾ ਮੈਂ ਪੈਸੇ ਦੇ ਦਿੰਦਾ। मेहरबानी छियालीस सौ 70 रुपये 4670 ਰੁਪਏ। ਜਜ਼ਾਕੱਲਾ ਜੀ, ਬਹੁਤ ਸ਼ੁਕਰੀਆ ਜੀ। ਲਓ ਸਰਕਾਰ, ठीक है ਆ ਜਾਓ। ਇਹਦਾ ਨਾ ਕੰਮ ਤਸੱਲੀ ਨਾਲ ਜਿਹੜਾ ਵੀ ਹੈਗਾ ਨਾ, ਪੇਮੈਂਟ ਮੈਂ ਉਹਦੀ ਸਾਰੀ ਕਰਤੀ ਆ। ਉੱਤੇ ਹਾਸ਼ਾ ਲਿਖੀ ਗਈ ਹੈ। ਕਿੱਥੇ ਮੋਟਰਸਾਈਕਲ ਤੁਹਾਡੀ? ਇਹਦਾ ਕਰਵਾ ਲਓ, ਗਰਾਈ ਸੈੱਟ ਨਵਾਂ ਪਵਾ ਲਓ। ਤੁਹਾਨੂੰ ਪਰੇਸ਼ਾਨੀ ਨਹੀਂ ਬਣੇਗੀ। ਜਿਹੜਾ ਤੁਸੀਂ ਜਾਂਦੇ ਹਰ ਜਗ੍ਹਾ ਤੇ ਸਾਰਾ ਦਿਨ ਘੁੰਮਣਾ ਹੁੰਦਾ ਮੋਟਰਸਾਈਕਲ ਤੇ। शुक्रिया सर ਤੇ ਇਹ ਲਓ, ਬਾਕੀ ਆਪਣੇ ਕੋਲ ਰੱਖ ਲਓ। ਕੋਈ ਨਹੀਂ ਰੱਖ ਲਓ, ਕੋਈ ਨਹੀਂ ਆਪਣੇ ਕੋਲ। ਇਹਦਾ ਤਸੱਲੀ ਨਾਲ ਆਪਣਾ ਕੰਮ ਹੈ ਬਿਹਤਰੀਨ ਨੇ ਕਰਵਾ ਕੇ। ठीक है, शुक्रिया बड़े भाई, थैंक यू। तूने हमारे बच्चों का साल लिया, मेरा नहीं साल लिया। ਇੱਧਰ ਆਓ, ਗੱਲ ਸੁਣੋ ਇੱਕ ਮਿੰਟ। ਦੇ ਜੈਕਟ ਦੇ ਯਾਰ ਭਾਈ। ਐ ਲੈ ਯਾਰ, ਅੱਜ ਤੇ ਧੁੱਪ ਨਿਕਲੀ ਆ, ਮੁੜ ਕੇ ਤੇ ਸਰਦੀ ਆਣੀ ਕਿ ਨਹੀਂ ਆਣੀ? ਲਾ ਵੀ आप यूज कर लेना। ਆ ਫੜ, ਬੂਟ ਵੀ ਤੈਨੂੰ ਦਿੰਦਾ ਵਾ। ਹਰ ਸ਼ੈ ਪਾ ਕੇ ਆਪਣੀ ਨਾ थैंक यू, ਤੇ ਨਿਕਲਿਆ। ਠੀਕ ਹੈ। थैंक यू यार। ਅੱਲਾ ਪਾਕ ਤੇਰੀ ਰੋਜ਼ੀ ਬਰਕਤ ਦੇ आमीन ना। ਤੇ ਦਿਲ ਲਾ ਕੇ ਕੰਮ ਕਰ, ਤੇ ਕੰਮ ਕਰਨ ਵਾਲਾ ਅੱਲਾ ਦਾ ਦੋਸਤ ਹੁੰਦਾ हाँ ਜੀ। जी हाँ जी, ठीक हाँ जी। है। इस तरह ही सर मैं मेहनत कर रहा बहुत अरसे से। ਮਾਸ਼ਾਅੱਲਾ, ਬਹੁਤ ਅੱਛੀ ਬਾਤ ਹੈ ਜੀ। ਮਿਹਨਤ ਕਰ ਰਹੇ, ਰਿਜ਼ਕ ਹਲਾਲ ਕਮਾ ਕੇ ਆਪਣੇ ਬੱਚੇ ਨੂੰ ਖਵਾ ਰਹੇ हाँ ਹਾਂ। जी, ਤੇ ਦੇਖੋ ਤੁਹਾਡੀ ਨੀਅਤ ਸਾਫ਼ ਹੈ, ਅੱਲਾ ਨੇ। मैं यकीनन दिलो शफकत उम्र भर नहीं भूलागा भाई। ਠੀਕ ਹੈ, ਠੀਕ ਹੈ ਜੀ। ठीक है, शुक्रिया। ਓਕੇ, ਤੁਸੀਂ ਬੈਠੋ, ਆਪਣਾ ਕੰਮ ਤਸੱਲੀ ਨਾਲ ਕਰਵਾ ਕੇ ਤੇ ਫਿਰ ਜਾਇਓ।